ਦੇਖਣ ਵਾਸਤੇ ਜੁਗਤੀ ਕੱਢੀ ਗਈ। ਰਾਤ ਦੇ 11:30 ਵਜੇ ਕਲਗੀਧਰ ਪਾਤਸ਼ਾਹ ਮਹਾਰਾਜ ਇਸ ਤੋਂ ਪਹਿਲਾਂ ਵਹੀਰ ਨੂੰ, ਬੱਚਿਆਂ ਨੂੰ, ਬੁੱਢਿਆਂ ਨੂੰ ਤੇ ਬੀਬੀਆਂ ਭੈਣਾਂ ਨੂੰ ਤੇ ਅਸਬਾਬ ਨੂੰ ਤੋਰ ਚੁੱਕੇ ਸਨ। ਪਿੱਛੋਂ ਆਪ ਚਾਲਾ ਮਾਰਨਾ ਸੀਗਾ। ਕੁਝ ਫੌਜ ਪਰਿਵਾਰ ਦੇ ਨਾਲ ਤੋਰ ਦਿੱਤੀ ਸੀ ਅੱਗੇ, ਤੇ ਜਿਹੜੀ ਜੰਗੀ ਫੌਜ ਸੀ ਕਲਗੀਧਰ ਪਾਤਸ਼ਾਹ ਜੀ ਦੇ ਜਰਨੈਲ, ਪੰਜ ਪਿਆਰੇ, ਵੱਡੇ ਸਾਹਿਬਜ਼ਾਦੇ ਭਾਈ ਆਲਮ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਭਾਈ ਉਦੇ ਸਿੰਘ ਜੀ, ਭਾਈ ਅਜਬ ਸਿੰਘ ਜੀ, ਭਾਈ ਅਜੈਬ ਸਿੰਘ ਜੀ, ਭਾਈ ਅਨਕ ਸਿੰਘ ਜੀ ਵਰਗੇ, ਭਾਈ ਮਦਨ ਸਿੰਘ ਜੀ ਵਰਗੇ ਸੂਰਮੇ ਜਿਹੜੇ 125,000 ਨਾਲ ਲੜਨ ਦੇ ਬਰਾਬਰ ਸਨ, ਉਹਨਾਂ ਸੂਰਬੀਰਾਂ ਦੀ ਫੌਜ ਹਜ਼ੂਰ ਦੇ ਨਾਲ ਸੀ। ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਚਾਲਾ ਮਾਰਿਆ, ਅੱਗੇ ਪਿੱਛੇ ਵਹੀਰ ਦੇ, ਸਭ ਤੋਂ ਪਿੱਛੇ ਮਹਾਰਾਜ ਕਲਗੀਧਰ ਪਾਤਸ਼ਾਹ, ਕਿਉਂ? ਸਭ ਦੀ ਸੇਫਟੀ ਕਰਨੀ ਸੀ, ਸਭ ਦੀ ਹਿਫਾਜ਼ਤ ਕਰਨੀ ਸੀ। ਸਾਧ ਸੰਗਤ ਜੀ ਜਦੋਂ ਸ੍ਰੀ ਅਨੰਦਪੁਰ ਸਾਹਿਬ ਤੋਂ 2 ਕਿਲੋਮੀਟਰ ਅੱਗੇ ਆ ਗਏ ਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਘੋੜੇ ਤੇ ਚੜੇ ਚੜੇ ਆਪਣਾ ਘੋੜਾ ਰੋਕ ਲੈਂਦੇ ਨੇ ਤੇ ਪਿਛਾ ਮੁੜ ਕੇ ਦੇਖਣ ਲੱਗ ਜਾਂਦੇ, ਫਿਰ ਘੋੜਾ ਤੋਰਦੇ ਨੇ, 2 ਕਦਮ ਤੋਰ ਕੇ ਫਿਰ ਪਿੱਛੇ ਮੁੜ ਕੇ ਦੇਖਦੇ ਨੇ। ਹਜ਼ੂਰ ਦਸਵੇਂ ਪਾਤਸ਼ਾਹ ਜੀ ਦੇ ਇੱਕ ਖਿਡਾਵੇ ਹੋਏ ਨੇ ਭਾਈ ਚੌਪਾ ਸਿੰਘ ਜੀ, ਪਹਿਲਾ ਨਾਮ ਸੀ ਭਾਈ ਚੌਪਤ ਰਾਏ, ਅੰਮ੍ਰਿਤ ਛੱਕ ਕੇ ਬਣ ਗਏ ਚੌਪਾ ਸਿੰਘ। ਉਹਨਾਂ ਨੇ ਰਹਿਤਨਾਮਾ ਵੀ ਲਿਖਿਆ ਜਿਹਦੇ ਤੇ ਖਾਸ ਦਸਖਤ ਕੀਤੇ ਦਸਵੇਂ ਪਾਤਸ਼ਾਹ ਜੀ ਨੇ, ਉਹ ਰਹਿਤਨਾਮਾ ਭਾਈ ਚੌਪਾ ਸਿੰਘ ਜੀ ਦਾ ਹੀ ਹੈ। ਭਾਈ ਚੌਪਾ ਸਿੰਘ ਜੀ ਬਿਰਧ ਹੋ ਚੁੱਕੇ ਸਨ, ਪਟਨੇ ਸਾਹਿਬ ਦੀ ਧਰਤੀ ਤੇ ਦਸਵੇਂ ਪਾਤਸ਼ਾਹ ਨੂੰ ਖਿਡਾਉਂਦੇ ਰਹੇ, ਆਨੰਦਪੁਰ ਸਾਹਿਬ ਦੀ ਧਰਤੀ ਤੇ ਸਾਹਿਬਜ਼ਾਦਿਆਂ ਨੂੰ ਖਿਡਾਉਂਦੇ ਰਹੇ। ਬਿਰਧ ਬਾਬਾ ਚੌਪਾ ਸਿੰਘ ਜੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੂੰ ਪੁੱਛਦੇ ਨੇ, ਸਾਹਿਬ ਜੀ ਤੁਸੀਂ ਪਿੱਛੇ ਮੁੜ ਮੁੜ ਕੇ ਕੀ ਦੇਖਦੇ ਹੋ? ਹਰ ਵਾਰੀ ਘੋੜਾ ਰੋਕ ਲੈਂਦੇ ਹੋ, 2 ਕਦਮ ਤੁਰਦੇ ਹੋ, ਫਿਰ ਪਿੱਛੇ ਦੇਖਦੇ ਹੋ, ਕੀ ਦੇਖਦੇ ਹੋ? ਬਾਬਾ ਅਜੀਤ ਸਿੰਘ ਕਹਿਣ ਲੱਗੇ, ਬਾਪੂ ਜੀ ਮੈਂ ਦੇਖਦਾ ਹਾਂ ਜਿੱਥੇ ਸਾਡਾ ਜਨਮ ਹੋਇਆ, ਜਿੱਥੇ ਖਾਲਸਾ ਪੰਥ ਪੈਦਾ ਹੋਇਆ, ਜਿੱਥੇ ਖੇਡੇ ਹਾਂ, ਹੱਸੇ ਹਾਂ, ਜਵਾਨ ਹੋਏ ਹਾਂ, ਜਿੱਥੇ ਜ਼ਿੰਦਗੀ ਦੇ ਸੁੱਖ ਮਾਣੇ ਨੇ, ਮੁੜ ਕੇ ਉਹ ਆਨੰਦਪੁਰ ਸਾਹਿਬ ਦੀ ਧਰਤੀ ਤੇ ਸਾਨੂੰ ਦੀਦਾਰ ਹੋਣਗੇ, ਅਸੀਂ ਕਦੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਵਾਂਗੇ। ਇਹ ਸੁਣ ਕੇ ਨਾਲ ਦੇ ਸਿੰਘਾਂ ਦੀਆਂ ਬੂਬਾਂ ਨਿਕਲ ਗਈਆਂ। ਭਾਈ ਚੌਪਾ ਸਿੰਘ ਵੀ ਬੈਰਾਗ ਚ ਆ ਗਿਆ, ਹੋਰ ਵੀ ਸਿੰਘ ਬੜੇ ਬੈਰਾਗ ਚ ਆ ਗਏ। ਪਿੱਛੋਂ ਹਜ਼ੂਰ ਦਸਵੇਂ ਪਾਤਸ਼ਾਹ ਦਾ ਘੋੜਾ ਆ ਰਿਹਾ ਸੀ, ਸਤਿਗੁਰਾਂ ਨੇ ਆ ਕੇ ਘੋੜਾ ਰੋਕ ਲਿਆ। ਕਹਿਣ ਲੱਗੇ, ਚੌਪਾ ਸਿੰਘ ਸਿੰਘ ਕਿਉਂ ਰੋ ਰਹੇ ਨੇ? ਕਹਿਣ ਲੱਗਾ, ਮਹਾਰਾਜ ਦੁੱਖ ਇਸ ਗੱਲ ਦਾ, ਸਾਹਿਬ ਜੀ ਨੇ ਪੁੱਛ ਲਿਆ ਆਨੰਦਪੁਰ ਸਾਹਿਬ ਦੀ ਧਰਤੀ ਤੇ ਸਾਨੂੰ ਮੁੜ ਕੇ ਦੀਦਾਰ ਹੋਣੇ ਕਿ ਨਹੀਂ ਹੋਣੇ। ਮਹਾਰਾਜ ਐਸੀ ਆਨੰਦ ਦੀ ਨਗਰੀ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣੇ ਹੱਥੀ ਮੋੜੀ ਗੱਡੀ ਸੀ, ਜਿੱਥੇ ਆਪ ਜੀ ਨੇ ਚੋਜ ਕੀਤੇ ਸਨ, ਜਿੱਥੇ ਖਾਲਸਾ ਪੰਥ ਰਚਿਆ ਸੀ, ਉਹ ਐਸੀ ਪਵਿੱਤਰ ਨਗਰੀ ਦੇ ਦਰਸ਼ਨ ਨਹੀਂ ਹੋਣਗੇ ਮੁੜ ਕੇ? ਮਹਾਰਾਜ ਕਹਿਣ ਲੱਗੇ, ਬੇਟਾ ਅਜੀਤ ਸਿੰਘ, ਹਰ ਸਾਲ ਹੋਇਆ ਕਰਨਗੇ, ਸਦਾ ਸਦਾ ਹੋਇਆ ਕਰਨਗੇ। ਆਪਾਂ ਅਨੰਦਪੁਰ ਸਾਹਿਬ ਹਰ ਹੋਲੇ ਮਹੱਲੇ ਤੇ ਆਇਆ ਕਰਾਂਗੇ। ਜਦੋਂ ਸਾਡਾ ਖਾਲਸਾ ਪੰਥ ਆਇਆ ਕਰੇਗਾ, ਅਸੀਂ ਪੰਥ ਦੇ ਵਿੱਚ ਹੀ ਤਾਂ ਹੋਵਾਂਗੇ ਸਾਰੇ, ਤੇ ਇਸ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਆਪਾਂ ਕਿਤੇ ਦੂਰ ਨਹੀਂ ਜਾਵਾਂਗੇ। ਆਖੋ ਸਤਨਾਮ ਸ੍ਰੀ। ਮੇਰੇ ਪਾਤਸ਼ਾਹ ਕਲਗੀਧਰ ਜੀ ਦੇ ਬਚਨ ਸਾਧ ਸੰਗਤ ਜੀ ਅੱਜ 7 ਵੇਖਣ ਚ ਆਉਂਦੇ ਹੈ। ਜਦੋਂ ਅਨੰਦਪੁਰ ਸਾਹਿਬ ਹੋਲਾ ਮਹੱਲਾ ਹੁੰਦਾ, ਉੱਥੇ ਕਲਗੀਧਰ ਪਾਤਸ਼ਾਹ ਤੇ ਉਹਨਾਂ ਦੀਆਂ ਮਹਾਨ ਸ਼ਹੀਦ ਪਵਿੱਤਰ ਆਤਮਾਵਾਂ ਉੱਥੇ ਹੀ ਹੁੰਦੀਆਂ ਨੇ। ਸਿਰਫ ਵੇਖਣ ਵਾਲੀ ਅੱਖ ਚਾਹੀਦੀ ਹੈ। ਬੋਲਿਆ ਸ਼ੋ ਤੈਥੋਂ ਵੱਖ ਨਹੀਂ, ਪਰ ਵੇਖਣ ਵਾਲੀ ਅੱਖ ਨਹੀਂ, ਸਾਡਾ ਨਜ਼ਰੀਆ ਕੁਝ ਹੋਰ ਹੁੰਦਾ ਹੈ। ਜੇ ਸਾਡੀ ਨਜ਼ਰ ਗੁਰੂ ਨਾਲ ਜੁੜੀ ਹੋਵੇ ਤੇ ਖਾਲਸੇ ਮੈਂ ਹੋ ਕਰੋ ਨਿਵਾਸ, ਮੇਰਾ ਪਾਤਸ਼ਾਹ ਆਪਣੇ ਖਾਲਸੇ ਵਿੱਚ ਪ੍ਰਤੱਖ ਵਰਤਦਾ ਹੈ।